ਇਸ ਚੂਰਨ ਦਾ 1/4 ਚਮਚ ਸ਼ਹਿਦ ਵਿੱਚ ਮਿਲਾ ਕੇ ਲੈ ਲਓ। ਰੇਸ਼ਾ ਨਜ਼ਲਾ, ਖੰਘ, ਜ਼ੁਕਾਮ, ਬਲਗਮ, ਫੇਫੜਿਆਂ ਦੀ ਇਨਫੈਕਸ਼ਨ, ਸਿਰ ਦਰਦ ਤੇ ਪੇਟ ਰੋਗ ਬਿਲਕੁਲ ਠੀਕ ਹੋ ਜਾਣਗੇ। ਇਹ ਨੁਸਖਾ ਬਹੁਤ ਹੀ ਜ਼ਿਆਦਾ ਅਸਰਦਾਰ ਹੈ। ਜੇ ਤੁਹਾਨੂੰ ਮੌਸਮ ਬਦਲਦੇ ਹੀ ਅਲਰਜੀ ਦੀ ਸਮੱਸਿਆ ਹੁੰਦੀ ਹੈ, ਸਰੀਰ 'ਚ ਬਲਗਮ ਬਹੁਤ ਜ਼ਿਆਦਾ ਬਣਦੀ ਹੈ, ਤਾਂ ਇਸ ਨੂੰ ਇੱਕ ਵਾਰ ਜ਼ਰੂਰ ਲਓ। ਇਸ ਨੁਸਖੇ ਲਈ ਸਾਨੂੰ 3 ਚੀਜ਼ਾਂ ਦੀ ਜ਼ਰੂਰਤ ਪਵੇਗੀ: ਕਾਲੀ ਮਿਰਚ, ਮੱਗ, ਪਿੱਪਲ ਤੇ ਸੁੰਡ। ਤਿੰਨੋਂ ਬਰਾਬਰ ਮਾਤਰਾ ਵਿੱਚ ਲੈ ਕੇ ਪੀਸ ਕੇ ਪਾਊਡਰ ਬਣਾ ਲਓ ਤੇ ਰੋਜ਼ਾਨਾ ਸਵੇਰੇ ਸ਼ਾਮ 1/4 ਚਮਚ ਪਾਊਡਰ ਵਿੱਚ ਸ਼ਹਿਦ ਮਿਲਾ ਕੇ ਸੇਵਨ ਕਰੋ। ਤੁਹਾਡੀ ਸੁੱਕੀ ਖੰਘ ਤੇ ਬਲਗਮ ਵਾਲੀ ਖੰਘ ਬਿਲਕੁਲ ਠੀਕ ਹੋ ਜਾਵੇਗੀ।